पर मैनू अफसोस हुंदा है भई इन्नी तकलीफ अकाली दल दा तां आईटी विंग है जिहड़ा ते उहदे होर छोटे मोटे उहनां दे कारकुन ने उहनां नूं वेल ही नहीं सानू गालां कढ़न तों सिवा सोशल मीडिया ते गंद बकदे ने ऊल जलूल गल्लां करदे ने हुण कांग्रेस वाले भी तड़फ उठे असीं पिछले दिनी पंजाब दीआं पोलीटिकल पार्टियां नूं जिहड़ियां चोणां विच 10 महीने पहले ही सरगर्म हो गईआं चोणां तां उत्तराखंड च भी होणीआं ने चोणां तां यूपी च भी होणीआं ने ते उत्थे हाले कोई पोलीटिकल लीडर सरगर्म नहीं होया पर साडे पंजाब दे लीडरां नूं पता नहीं की होया क्योंकि पंजाब अंदोलन का धुर है वह ये तो डरन लग पे इस मोर्चे की चर्चा घर घर पहुँच गई है चूल्हिया ते चर्चा होन लगी है ते ए तो उन्होंने तकलीफ हुई सब तो पहला अकाली दल वाले ने चोण मुहिम शुरू कर दी फिर उस तो बाद को कांग्रेस वाले भी हिले जुले बाकी पार्टियां भी करन लगियां सानू लग्या भी ये अंदोलन का धुरा उन्हें हिलाने की कोशिश है मैं कुछ महाराणी परनीत कौर ने कि बसी के नेड़े करनी है रैली मैं अज वर्कर मिले से उन्होंने कहा जाओ करो तैयारी जो वड्डी रैली कर दी है उहदा डट के विरोध करो तो साडे लई सारे एको जिहे ने पर साडे लई मोर्चा साडा एक नंबर ते है मैनू इस गल का अफसोस है भी साडे पोलीटिकल पार्टियां का मियार किन्ना नीवा हो गया इखलाक किन्ना नीवा हो गया गाल तो बिना उन्होंने होर कुछ आउंदा ही नहीं आई कबूतरिया होया कोई कालों कालों कहिंदे ने कोई गुरदासपुर का मैनू कालों तो जट हुंदे ने ते मैनू तो शक है वो कहिंदा जे मैं हुंदा मोदी की जगह मैं इन्हां दियां हड्डियां तोड़ के कुट के भजा दिंदा तेरे वर्गे कई आए बहुत भौंकड़ आए असीं उन्हां तों डर के ये अंदोलन नहीं मठा पैण देंगे और उन्हें समझ लेना चाहिए जे अगों तो यह जहा बकवास किया तो यहो जहा सबक सिखावे नानी चेते आ जाऊ बहुत ही सत्कारयोग इस पवित्र धरती ते बैठे किसान भरावो भैनों नौजवानों बचियो अते स्टेज ते बैठे मेरे बहुत सारे साथी आगू साहबान सब तो पहला फतेह अर्ज करदा वाहिगुरु जी का खालसा वाहिगुरु जी की फतेह 10 महीने हो चले तुहानू इस पवित्र धरती ते तपस्या करदिआं नू इन्हां 10 महीनों विच तुसी बहुत कुछ देखिआ सब तो वड्डी गल जिहड़ी इह देखी जिस करके साडी इह कौम कदे हारी नहीं ओह है साडा भाईचारा साडी आपसी सांझ अपने भाईचारे दा फिकर करना साडी अज दे इस मोर्चे दी इक बहुत वड्डी धिर विदेशां च बैठे साडे NRI वीर ने जिन्हां ने किसी तरह की कोई कमी इस मोर्चे ते सानू महसूस नहीं होण दित्ती जिन्हां ने इन्ना ही नहीं कीता भी सानू मदद भेजी आपो अपने टिकाणिआं ते जिथे बैठे सी कोई इंग्लैंड च सी कोई कैनेडा सी कोई अमरीका आस्ट्रेलिया न्यूजीलैंड यूरोप दे देशां च सारी दुनिया च तुसी हर रोज इकट्ठे होके धरने मुजहरे भी किते तुहाडी इह भी बहुत वड्डी साडे लई हिम्मत सी भई तुसी उत्थे वसदे जिहड़े साडे पंजाबी MPs ने अलग अलग देशां विच उहनां ने खुल के साडी मदद कीती इंग्लैंड दी पार्लीमेंट च उत्थे दे हाउस ऑफ कॉमन्स च दो वार इन्हां कानूनां दे उत्ते बहस होई इह बहुत वड्डी गल है कनेडा दी पार्लीमेंट च बहस होई आस्ट्रेलिया च होई न्यूजीलैंड च होई यूनाइटेड नेशन च होई इंटरनेशनल ह्यूमन राइट्स कमीशन वालों भी भारत सरकार नूं नोटिस आया एक बड़ा वड्डा दबाव सी जिहड़ा विदेशां च बैठे साडे वीरां ने खड़ा कीता मोदी सरकार उत्ते तो इस तरह दी कम्युनिटी नूं दुनिया च कोई हरा नहीं सकिया कदी इह साडा इतिहास है साडा इतिहास है चाहे असीं अंग्रेजां दे नाल लड़ाई लड़ी कोई अंग्रेजां दे नाल रल के यूरोप च जाके उत्थे भी मोहरी बन के लड़ाई कीती
ਤੇ ਜੇ ਇਸ ਦੇਸ਼ ਨੂੰ ਲੋੜ ਪਈ ਤਾਂ ਇੱਥੇ ਵੀ ਮੋਹਰੀ ਬਣ ਕੇ ਲੜਾਈ ਕੀਤੀ। ਤੋ ਇਹੋ ਜਿਹੀ ਕਮਿਊਨਿਟੀ ਨੂੰ, ਇਹੋ ਜਿਹੇ ਸਮਾਜ ਨੂੰ ਦੁਨੀਆਂ ਦੀ ਕੋਈ ਤਾਕਤ ਹਰਾ ਨਹੀਂ ਸਕਦੀ। ਜਿਹਦੇ ਕੋਲ ਏਡਾ ਵੱਡਾ ਅਸਾਸਾ ਹੋਵੇ, ਜਿਹਦਾ ਇਹੋ ਜਿਹਾ ਕਮਿਟਿਡ ਭਾਈਚਾਰਾ ਹੋਵੇ, ਉਹਨੂੰ ਕੋਈ ਨਹੀਂ ਹਰਾ ਸਕਦਾ। ਪਰ ਦੂਜੇ ਪਾਸੇ ਇਹਦੇ ਨਾਲ ਹੀ ਅੱਜ ਜਦੋਂ ਇਹ ਅੰਦੋਲਨ ਸਾਰੀ ਦੁਨੀਆਂ ਦਾ ਅੰਦੋਲਨ ਬਣ ਗਿਆ, ਤੇ ਹੈਰਾਨੀ ਹੋਵੇਗੀ ਤੁਹਾਨੂੰ, ਪਿਛਲੇ ਦਿਨੀ ਤਾਮਿਲਨਾਡੂ ਵਿੱਚ ਵੀ ਇਸੇ ਤਰ੍ਹਾਂ ਦੀਆਂ ਵੱਡੀਆਂ ਕਾਨਫਰੰਸਾਂ ਹੋਣ ਲੱਗ ਗਈਆਂ, ਜਿਹੋ ਜਿਹੀਆਂ ਮੁਜ਼ੱਫਰਨਗਰ ਚ ਹੋਈਆਂ। ਕੱਲਾ ਮੁਜ਼ੱਫਰਨਗਰ ਨਹੀਂ, ਅੱਜ ਸਾਰਾ ਦੇਸ਼ ਤਪਦਾ ਪਿਆ ਇਸ ਅੰਦੋਲਨ ਕਰਕੇ। ਸਾਰੇ ਦੇਸ਼ ਚ ਬੈਠੇ ਕਿਸਾਨ ਮਜ਼ਦੂਰ ਉਹ ਸਾਰੇ ਦੇ ਸਾਰੇ ਇਸ ਜਿਹੜਾ ਧੁਰੈ ਅੰਦੋਲਨ ਦਾ ਇੱਥੇ ਬੈਠਿਆਂ ਦਾ ਇਹਦੇ ਵੱਲ ਦੇਖਦੇ ਨੇ। ਅਸੀਂ ਕੋਈ ਵੀ ਗੱਲ ਇੱਥੋਂ ਐਲਾਨ ਕਰਦੇ ਹਾਂ ਤਾਂ ਸਾਰੀ ਦੁਨੀਆਂ 'ਚ ਉਹਦੇ 'ਤੇ ਅਮਲ ਹੋ ਜਾਂਦਾ। ਅੱਜ ਸਭ ਤੋਂ ਵੱਧ ਬੁਖਾਰ ਮੋਦੀ ਸਰਕਾਰ ਨੂੰ ਇਸੇ ਮੋਰਚੇ ਦਾ ਹੈ। ਕੁਝ ਪੋਲੀਟੀਕਲ ਪਾਰਟੀਆਂ ਨੂੰ ਵੀ ਤਕਲੀਫ ਹੈ। ਅਸੀਂ ਪਿਛਲੇ ਦਿਨੀ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ, ਜਿਹੜੀਆਂ ਚੋਣਾਂ ਵਿੱਚ 10 ਮਹੀਨੇ ਪਹਿਲਾਂ ਹੀ ਸਰਗਰਮ ਹੋ ਗਈਆਂ, ਚੋਣਾਂ ਤਾਂ ਉੱਤਰਾਖੰਡ 'ਚ ਵੀ ਹੋਣੀਆਂ ਨੇ, ਚੋਣਾਂ ਤਾਂ ਯੂਪੀ 'ਚ ਵੀ ਹੋਣੀਆਂ ਨੇ, ਤੇ ਉੱਥੇ ਹਾਲੇ ਕੋਈ ਪੋਲੀਟੀਕਲ ਲੀਡਰ ਸਰਗਰਮ ਨਹੀਂ ਹੋਇਆ। ਪਰ ਸਾਡੇ ਪੰਜਾਬ ਦੇ ਲੀਡਰਾਂ ਨੂੰ ਪਤਾ ਨਹੀਂ ਕੀ ਹੋਇਆ, ਕਿਉਂਕਿ ਪੰਜਾਬ ਅੰਦੋਲਨ ਦਾ ਧੁਰ ਹੈ, ਉਹ ਇਹ ਤੋਂ ਡਰਨ ਲੱਗ ਪਏ। ਉਹਨਾਂ ਨੇ ਚੋਣ ਮੁਹਿੰਮ ਤੇਜ਼ ਕਰ ਦਿੱਤੀ, ਲੋਕਾਂ ਦਾ ਮਨ, ਲੋਕਾਂ ਦਾ ਧਿਆਨ ਇਸ ਮੋਰਚੇ ਨਾਲ ਜੁੜਿਆ। ਸਾਡੇ ਇਸ ਮੋਰਚੇ ਦੀ ਚਰਚਾ ਘਰ ਘਰ ਪਹੁੰਚ ਗਈ ਹੈ, ਚੁੱਲ੍ਹਿਆਂ 'ਤੇ ਚਰਚਾ ਹੋਣ ਲੱਗੀ ਹੈ, ਅਤੇ ਇਹ ਤੋਂ ਉਹਨਾਂ ਨੂੰ ਤਕਲੀਫ ਹੋਈ। ਸਭ ਤੋਂ ਪਹਿਲਾਂ ਅਕਾਲੀ ਦਲ ਵਾਲਿਆਂ ਨੇ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ, ਫਿਰ ਉਹ ਤੋਂ ਬਾਅਦ ਕੋਈ ਕਾਂਗਰਸ ਵਾਲੇ ਵੀ ਹਿੱਲੇ ਜੁੱਲੇ, ਬਾਕੀ ਪਾਰਟੀਆਂ ਵੀ ਕਰਨ ਲੱਗੀਆਂ। ਸਾਨੂੰ ਲੱਗਿਆ ਵੀ ਇਹ ਅੰਦੋਲਨ ਦਾ ਧੁਰਾ ਉਹਨੂੰ ਹਿਲਾਉਣ ਦੀ ਕੋਸ਼ਿਸ਼ ਹੈ। ਅਸੀਂ ਸਾਰੀਆਂ ਪਾਰਟੀਆਂ ਨੂੰ ਪਿਛਲੇ ਦਿਨੀ ਬੁਲਾ ਕੇ ਸਾਰਿਆਂ ਨਾਲ ਗੱਲਬਾਤ ਕੀਤੀ। ਅਸੀਂ ਉਹਨਾਂ ਨੂੰ ਕਿਹਾ ਵੀ ਲੋਕਾਂ ਦਾ ਧਿਆਨ ਕੇਂਦਰਿਤ ਹੈ ਇਸ ਮੋਰਚੇ 'ਤੇ, ਉਹ ਹੋਰ ਕਿਸੇ ਪਾਸੇ ਆਪਣਾ ਧਿਆਨ ਨਹੀਂ ਲਾਉਣਾ ਚਾਹੁੰਦੇ। ਅੱਜ ਤੱਕ ਇਤਿਹਾਸ ਵਿੱਚ ਕਦੇ ਵੀ 2 ਮਹੀਨੇ ਤੋਂ ਵੱਧ ਚੋਣ ਮੁਹਿੰਮ ਨਹੀਂ ਚੱਲੀ, ਤੁਸੀਂ 10 ਮਹੀਨੇ ਪਹਿਲਾਂ ਹੀ ਇਹ ਮੁਹਿੰਮ ਸ਼ੁਰੂ ਕਰ ਦਿੱਤੀ, ਕੀ ਮੁਸ਼ਕਲ ਆ ਗਈ ਤੁਹਾਨੂੰ? ਤੁਸੀਂ ਇਸ ਮੋਰਚੇ ਨੂੰ ਜਿੱਤ ਲੈਣ ਦਿਓ, ਉਹ ਤੋਂ ਬਾਅਦ ਅਸੀਂ ਤੁਹਾਨੂੰ ਨਹੀਂ ਰੋਕਾਂਗੇ, ਤੁਸੀਂ ਜੀ ਸੱਦ ਕੇ ਪ੍ਰਚਾਰ ਕਰਿਓ, ਆਪਣੀਆਂ ਚੋਣਾਂ ਲੜਿਓ, ਆਪਣਾ ਪ੍ਰੋਗਰਾਮ ਦਿਓ। ਅਸੀਂ ਸਾਰਿਆਂ ਨੂੰ ਉਸ ਦਿਨ ਅਪੀਲ ਕੀਤੀ ਵੀ ਜਦੋਂ ਤੱਕ ਚੋਣਾਂ ਡਿਕਲੇਅਰ ਨਹੀਂ ਹੁੰਦੀਆਂ ਉਦੋਂ ਤੱਕ ਤੁਸੀਂ ਚੋਣ ਮੁਹਿੰਮ ਨਾ ਕਰੋ, ਮੋਰਚੇ ਨੂੰ ਕਮਜ਼ੋਰ ਨਾ ਕਰੋ। ਪਰ ਮੈਨੂੰ ਅਫਸੋਸ ਹੁੰਦਾ ਹੈ ਵੀ ਇੰਨੀ ਤਕਲੀਫ ਅਕਾਲੀ ਦਲ ਦਾ ਤਾਂ IT ਵਿੰਗ ਹੈ ਜਿਹੜਾ, ਤੇ ਉਹਦੇ ਹੋਰ ਛੋਟੇ ਮੋਟੇ ਉਹਨਾਂ ਦੇ ਕਾਰਕੁਨ ਨੇ, ਉਹਨਾਂ ਨੂੰ ਵੇਲ ਹੀ ਨਹੀਂ ਸਾਨੂੰ ਗਾਲਾਂ ਕੱਢਣ ਤੋਂ ਸਿਵਾ। ਸੋਸ਼ਲ ਮੀਡੀਆ ਤੇ ਗੰਦ ਬਕਦੇ ਨੇ, ਊਲ ਜਲੂਲ ਗੱਲਾਂ ਕਰਦੇ ਨੇ। ਹੁਣ ਕਾਂਗਰਸ ਵਾਲੇ ਵੀ ਤੜਫ ਉੱਠੇ, ਜਿਹਦੀ ਸਰਕਾਰ ਹੁੰਦੀ ਹੈ ਉਹਨੇ ਕੁਝ ਸਰਕਾਰੀ ਕੰਮ ਨਿਭਾਉਣੇ ਹੁੰਦੇ ਨੇ। ਜਦੋਂ ਮੀਟਿੰਗ ਵਿੱਚ ਅਸੀਂ ਸਾਰਿਆਂ ਨੂੰ ਇਹ ਹਦਾਇਤ ਕੀਤੀ ਤਾਂ ਕਾਂਗਰਸ ਵਾਲਿਆਂ ਨੂੰ ਕਿਹਾ ਵੀ ਜੇ ਤੁਸੀਂ ਕੋਈ ਸਰਕਾਰੀ ਕੰਮ ਲਈ ਕਿਸੇ ਪਿੰਡ 'ਚ ਜਾਣਾ, ਵੱਡਾ ਇਕੱਠ ਨਹੀਂ ਕਰਨਾ, 20-50 ਬੰਦਿਆਂ ਦੇ ਸਾਹਮਣੇ ਚੈੱਕ ਦੇਣਾ, ਦੇ ਕੇ ਆ ਜਾਓ, ਪਰ ਇਹ ਨਹੀਂ ਕੋਈ ਵੱਡੀ ਰੈਲੀ ਕਰੋ, ਉਹਦਾ ਅਸੀਂ ਵਿਰੋਧ ਕਰਾਂਗੇ। ਹੁਣ ਉਹਨਾਂ ਨੇ ਵੀ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਔਰ ਸਾਨੂੰ ਕਈ ਸੱਜਣ ਸਵਾਲ ਕਰਦੇ ਨੇ ਉਹਨਾਂ ਨੂੰ ਕੁਛ ਕਿਉਂ ਨਹੀਂ ਕਹਿੰਦੇ, ਤੇ ਮੈਂ ਅੱਜ ਕਹਿ ਦਿੱਤਾ ਹੈ। ਮੈਂ ਕੁਝ ਮਹਾਰਾਣੀ ਪਰਨੀਤ ਕੌਰ ਨੇ ਕਿਤੇ ਬੱਸੀ ਦੇ ਨੇੜੇ ਕਰਨੀ ਹੈ ਰੈਲੀ, ਮੈਂ ਅੱਜ ਵਰਕਰ ਮਿਲੇ ਸੀ, ਉਹਨਾਂ ਨੂੰ ਕਿਹਾ ਜਾਓ ਕਰੋ ਤਿਆਰੀ, ਜੇ ਵੱਡੀ ਰੈਲੀ ਕਰਦੀ ਹੈ ਉਹਦਾ ਡਟ ਕੇ ਵਿਰੋਧ ਕਰੋ। ਤੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ, ਪਰ ਸਾਡੇ ਲਈ ਮੋਰਚਾ ਸਾਡਾ 1 ਨੰਬਰ 'ਤੇ ਹੈ। ਮੈਨੂੰ ਇਸ ਗੱਲ ਦਾ ਅਫਸੋਸ ਹੈ ਵੀ ਸਾਡੇ ਪੋਲੀਟੀਕਲ ਪਾਰਟੀਆਂ ਦਾ ਮਿਆਰ ਕਿੰਨਾ ਨੀਵਾਂ ਹੋ ਗਿਆ, ਇਖਲਾਕ ਕਿੰਨਾ ਨੀਵਾਂ ਹੋ ਗਿਆ। ਗਾਲ ਤੋਂ ਬਿਨਾਂ ਉਹਨਾਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ। ਉਹਨਾਂ ਨੂੰ ਡਰ ਲੱਗਣ ਲੱਗ ਪਿਆ ਵੀ ਇਹ ਮੋਰਚੇ ਨੇ ਜਿਹੜੀ ਜਾਗਰਤੀ ਲੈ ਆਉਂਦੀ ਉਹਦੇ ਨਾਲ ਲੋਕਾਂ ਨੂੰ ਸਮਝ ਪੈਣ ਲੱਗੀ ਵੀ ਇਹ 74 ਸਾਲ ਸਾਨੂੰ ਲੁੱਟਦੇ ਹੀ ਰਹੇ ਨੇ, ਸਾਡਾ ਕੀਤਾ ਕਿਸੇ ਨੇ ਕੱਖ ਨਹੀਂ। ਕਿਸੇ ਪਾਰਟੀ ਦੀ ਗੱਲ ਲੈ ਲਓ, ਲੋਕੀ ਉਹਨਾਂ ਤੇ ਸਵਾਲ ਕਰਨ ਵਾਸਤੇ ਤੁਰ ਪਏ ਨੇ।
ਇਹ ਉਹਨਾਂ ਨੂੰ ਡਰ ਲੱਗਣ ਲੱਗ ਪਿਆ ਹੁਣ। ਔਰ ਇਹ ਇੱਥੇ ਹੀ ਨਹੀਂ, ਸਾਰੇ ਦੇਸ਼ ਵਿੱਚ ਹੋਣ ਲੱਗ ਪਿਆ। ਇਕੱਲੇ ਪੰਜਾਬ 'ਚ ਨਹੀਂ ਇਹ ਹੋ ਰਿਹਾ, ਹਰਿਆਣੇ 'ਚ ਆਹ ਖੱਟਰ ਨੂੰ ਹੁਣ ਤੱਕ ਉਹਦੇ ਆਪਣੇ ਹਲਕੇ 'ਚ ਹੈਲੀਕਾਪਟਰ ਨਹੀਂ ਉਤਾਰਨ ਦਿੱਤਾ ਸਾਡੇ ਭਰਾਵਾਂ ਨੇ। ਹਰਿਆਣੇ ਵਿੱਚ ਕਿਸੇ ਮੰਤਰੀ ਨੂੰ, ਕਿਸੇ MLA ਨੂੰ ਕੋਈ ਪ੍ਰੋਗਰਾਮ ਨਹੀਂ ਕਰਨ ਦਿੱਤਾ ਜਾਂਦਾ। ਪੰਜਾਬ ਹਰਿਆਣਾ ਸਭ ਤੋਂ ਮੋਹਰੀ ਨੇ, ਤੇ ਇੱਥੇ ਹੀ ਸਭ ਤੋਂ ਔਖੇ ਨੇ ਪੋਲੀਟੀਕਲ ਲੀਡਰ। ਉਹ ਕਹਿੰਦੇ ਨੇ ਸਾਨੂੰ, ਸਾਡਾ ਅਧਿਕਾਰ ਹੈ, ਸਾਨੂੰ ਲੋਕਾਂ ਵਿੱਚ ਜਾਣ ਦਿਓ। ਅਸੀਂ ਕਿਹਾ ਵੀ ਤੁਸੀਂ ਜਿਹੜੇ ਸਮਾਜਿਕ ਸਮਾਗਮ ਨੇ, ਕਿਸੇ ਦੇ ਭੋਗ ਤੇ ਜਾਣਾ, ਕਿਸੇ ਦੇ ਸ਼ਾਦੀ 'ਚ ਜਾਣਾ, ਉਹਦਾ ਅਸੀਂ ਵਿਰੋਧ ਨਹੀਂ ਕਰਾਂਗੇ। ਪਰ ਜੇ ਤੁਸੀਂ ਵੱਡੀਆਂ ਰੈਲੀਆਂ ਕਰੋਗੇ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ, ਚਾਹੇ ਕੋਈ ਹੋਵੇ। ਔਰ ਇਸੇ ਤਰ੍ਹਾਂ ਅੱਜ ਸਾਰੇ ਦੇਸ਼ ਵਿੱਚ ਇਹ ਮੋਰਚਾ ਜਦੋਂ ਅੱਗੇ ਵੱਧ ਰਿਹਾ, ਹਰ ਰੋਜ਼ ਮੁਜ਼ੱਫਰਨਗਰ ਵਰਗੀਆਂ ਰੈਲੀਆਂ ਹੋ ਰਹੀਆਂ। ਕੱਲ੍ਹ ਨੂੰ ਜੈਪੁਰ ਰੈਲੀ ਹੈ, ਮੈਂ ਉੱਥੇ ਜਾ ਰਿਹਾ, ਉੱਥੇ ਵੀ ਏਡਾ ਹੀ ਵੱਡਾ ਇਕੱਠ ਹੋਏਗਾ। ਔਰ ਉਹਦੇ ਬਾਅਦ ਬਿਹਾਰ ਵਿੱਚ ਰੈਲੀ ਹੈ, ਕਿਧਰ ਛੱਤੀਸਗੜ੍ਹ 'ਚ ਰੈਲੀਆਂ ਰੱਖੀਆਂ। ਇੰਨੀ ਜਗ੍ਹਾ 'ਤੇ ਰੈਲੀਆਂ ਨੇ ਸਾਡੇ ਕੋਲ, ਵੰਡਿਆਂ ਕੋਲੋਂ ਇੰਨੀਆਂ ਭੁਗਤਾ ਵੀ ਨਹੀਂ ਹੋ ਰਹੀਆਂ। ਸਾਰਾ ਦੇਸ਼ ਹਿੱਲ ਗਿਆ, ਅਤੇ ਉਹਦੀ ਤਕਲੀਫ ਸਾਰੇ ਪੋਲੀਟੀਕਲ ਲੀਡਰਾਂ ਨੂੰ ਹੈ। ਆਹੀ ਕਪੂਤਰਿਆ ਹੋਇਆ ਕੋਈ ਕਾਹਲੋਂ ਕਾਹਲੋਂ ਕਹਿੰਦੇ ਨੇ ਕੋਈ ਗੁਰਦਾਸਪੁਰ ਦਾ, ਮੈਨੂੰ ਕਾਹਲੋਂ ਤਾਂ ਜੱਟ ਹੁੰਦੇ ਨੇ ਅਤੇ ਮੈਨੂੰ ਤਾਂ ਸ਼ੱਕ ਹੈ। ਉਹ ਕਹਿੰਦਾ ਜੇ ਮੈਂ ਹੁੰਦਾ ਮੋਦੀ ਦੀ ਜਗ੍ਹਾ, ਮੈਂ ਇਹਨਾਂ ਦੀਆਂ ਹੱਡੀਆਂ ਤੋੜ ਕੇ ਕੁੱਟ ਕੇ ਭਜਾ ਦਿੰਦਾ। ਤੇਰੇ ਵਰਗੇ ਕਈ ਆਏ, ਬਹੁਤ ਭੌਂਕੜ ਆਏ, ਅਸੀਂ ਉਹਨਾਂ ਤੋਂ ਡਰ ਕੇ ਇਹ ਅੰਦੋਲਨ ਨਹੀਂ ਮੱਠਾ ਪੈਣ ਦਿਆਂਗੇ। ਔਰ ਉਹਨੂੰ ਸਮਝ ਲੈਣਾ ਚਾਹੀਦਾ ਜੇ ਅੱਗੋਂ ਤੋਂ ਇਹੋ ਜਿਹਾ ਬਕਵਾਸ ਕੀਤਾ ਤਾਂ ਇਹੋ ਜਿਹਾ ਸਬਕ ਸਿਖਾਵਾਂਗੇ, ਨਾਨੀ ਚੇਤੇ ਆ ਜਾਊ। ਕਿਸਾਨਾਂ ਬਾਰੇ ਅਪਸ਼ਬਦ ਵਰਤਣ ਵਾਲਾ ਕੋਈ ਵੀ ਲੀਡਰ ਬਖਸ਼ਿਆ ਨਹੀਂ ਜਾਏਗਾ। ਇਹ ਅੰਦੋਲਨ ਹੈ ਜਿਹਦੇ ਨਾਲ ਸਾਡੀ ਰੋਟੀ ਰੋਜ਼ੀ ਜੁੜੀ ਹੈ, ਇਹ ਅੰਦੋਲਨ ਹੈ ਜਿਹਦੇ ਨਾਲ ਸਾਡਾ ਭਵਿੱਖ ਜੁੜਿਆ ਹੈ, ਇਹ ਅੰਦੋਲਨ ਹੈ। ਤੁਸੀਂ 74 ਸਾਲਾਂ 'ਚ ਇਸ ਦੇਸ਼ ਨੂੰ ਕੁਝ ਨਹੀਂ ਦੇ ਸਕੇ, ਇੱਥੇ ਗਰੀਬੀ ਨਹੀਂ ਕੱਢ ਸਕੇ, ਇੱਥੋਂ ਬੇਰੁਜ਼ਗਾਰੀ ਨਹੀਂ ਕੱਢ ਸਕੇ, ਇੱਥੋਂ ਭ੍ਰਿਸ਼ਟਾਚਾਰ ਬੰਦ ਨਹੀਂ ਕਰ ਸਕੇ, ਇੱਥੇ ਤੁਸੀਂ ਕੁਝ ਕਰ ਨਹੀਂ ਸਕੇ। ਅੱਜ ਜੇ ਲੋਕ ਤੁਹਾਡੇ 'ਤੇ ਸਵਾਲ ਕਰਦੇ ਨੇ ਤਾਂ ਤੁਹਾਨੂੰ ਤਕਲੀਫ ਕਿਉਂ ਹੁੰਦੀ ਹੈ? ਇਹ ਦੇਸ਼ ਇਹਨਾਂ ਲੋਕਾਂ ਦਾ, ਇਹਨਾਂ ਲੋਕਾਂ ਨੂੰ ਤੁਸੀਂ ਲੁੱਟਿਆ, 74 ਸਾਲ ਲੁੱਟਿਆ। ਇਹ ਡਰਾਮਾ ਹੁਣ ਚੱਲਣ ਵਾਲਾ ਨਹੀਂ। ਅੰਦੋਲਨ ਜਿੱਤਿਆ ਵੀ ਗਿਆ ਤਾਂ ਲੋਕਾਂ 'ਚ ਇੰਨੀ ਜਾਗਰਤੀ ਆ ਗਈ, ਲੋਕ ਸਵਾਲ ਕਰਨਗੇ ਔਰ ਤੁਹਾਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਅਸੀਂ ਉਹਨਾਂ ਨੂੰ ਇੱਕ ਗੱਲ ਹੋਰ ਕਹੀ ਸੀ, ਤੁਸੀਂ ਬੜੇ ਬੜੇ ਵਾਅਦੇ ਕਰ ਲੈਂਦੇ ਹੋ। ਆ ਕੈਪਟਨ ਨੇ ਗੁਟਕਾ ਸਾਹਿਬ ਹੱਥ 'ਚ ਪੜ ਕੇ ਸਹੁੰ ਚੁੱਕ ਲਈ, ਬੜੇ ਬੜੇ ਵਾਅਦੇ ਕਰ ਲਏ, 90,000 ਕਰੋੜ ਦਾ ਕਰਜ਼ਾ ਮਾਫ਼ ਕਰ ਦਊਂ, ਅਤੇ ਕੀਤਾ ਕੱਖ ਵੀ ਨਹੀਂ, ਊਂਠ ਤੋਂ ਛਾਣ ਨਹੀਂ ਲਾਉਣ ਜਿੰਨਾ ਵੀ ਕੀਤਾ ਨਹੀਂ। ਅਸੀਂ ਉਹਨਾਂ ਨੂੰ ਕਿਹਾ ਅੱਗੋਂ ਤੋਂ ਜਿਹੜਾ ਚੋਣ ਮੈਨੀਫੈਸਟੋ ਜਾਰੀ ਹੋਵੇ, ਅਸੀਂ ਚਾਹੁੰਦੇ ਹਾਂ ਸਾਰੀਆਂ ਪਾਰਟੀਆਂ ਇਹ ਤੈਅ ਕਰਨ ਵੀ ਉਹਦੀ ਕਾਨੂੰਨੀ ਮਾਨਤਾ ਹੋਵੇ ਔਰ ਉਹਦੇ 'ਤੇ ਕੈਲੰਡਰ ਹੋਵੇ ਤੁਹਾਡਾ, ਵੀ ਜਿਹੜੀ ਤੁਸੀਂ ਮੰਗਦਾ ਵਾਅਦਾ ਕੀਤਾ ਹੈ ਉਹ ਕਿੰਨੀ ਦੇਰ 'ਚ ਪੂਰੀ ਕਰੋਗੇ। ਜੇ ਨਾ ਕਰੋ ਤਾਂ ਤੁਹਾਡੇ ਖਿਲਾਫ਼ ਕਾਨੂੰਨੀ ਕਾਰਵਾਈ ਹੋਏ। ਅੱਗੋਂ ਤੋਂ ਐਵੇਂ ਨਹੀਂ ਚੱਲਣਾ, ਅਸੀਂ ਮੈਨੀਫੈਸਟੋ ਦੇਖਾਂਗੇ ਪਰ ਉਹਦੀ ਕਾਨੂੰਨੀ ਜਿਹੜੀ ਕਾਨੂੰਨੀ ਤੌਰ 'ਤੇ ਮਾਨਤਾ ਉਹਨੂੰ ਲੈਣੀ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਕੈਲੰਡਰ ਜਾਰੀ ਕਰਨਾ ਬਹੁਤ ਜ਼ਰੂਰੀ ਹੈ। ਅੱਜ ਤਾਈਂ ਬਹੁਤ ਧੋਖਾ ਖਾਧਾ ਅਸੀਂ, ਇਹਨਾਂ ਗੱਲਾਂ ਦੀ ਉਹਨਾਂ ਨੂੰ ਤਕਲੀਫ਼ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਵਧਾਈ ਦਿੰਦਾ ਜਿਹੜੇ ਤੁਸੀਂ ਸਿਰ ਜੋੜ ਕੇ ਬੈਠੇ ਹੋ ਔਰ ਲਗਾਤਾਰ ਸਿਰ ਨਾਲ ਇਸ ਮੋਰਚੇ ਵਿੱਚ ਹਿੱਸਾ ਲੈ ਰਹੇ ਹੋ। ਸਾਰਾ ਪੰਜਾਬ ਹਰਿਆਣਾ ਇੱਥੇ ਆਉਂਦਾ, UP ਵਾਲੇ ਗਾਜ਼ੀਪੁਰ ਬਾਰਡਰ 'ਤੇ ਜਾਂਦੇ ਨੇ, ਰਾਜਸਥਾਨ 'ਚ ਕੱਲ੍ਹ ਨੂੰ ਜੈਪੁਰ 'ਚ ਰੈਲੀ ਉਸੇ ਤਰ੍ਹਾਂ ਦੀ ਹੋ ਰਹੀ ਆ, ਉੱਧਰ ਕਿਹੜਾ ਸ਼ਾਹਜਹਾਂਪੁਰ ਨਾਕੇ 'ਤੇ ਬੈਠੇ ਨੇ, ਮੱਧ ਪ੍ਰਦੇਸ਼ ਵਾਲੇ ਪਲਵਲ ਬੈਠੇ ਨੇ, ਅੱਡ ਅੱਡ ਸਟੇਟਾਂ ਤੋਂ ਸਾਰੇ ਬੈਠੇ ਨੇ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਰਾ ਕਸ਼ਟ ਝੱਲਿਆ ਔਰ ਜਿਹੜੇ ਲਗਾਤਾਰ ਇਸ ਮੋਰਚੇ 'ਚ ਆਪਣਾ ਹਿੱਸਾ ਪਾ ਰਹੇ ਨੇ। ਮੋਰਚਾ ਜਿੱਤਾਂਗੇ, ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ, ਜਿਹੜਾ ਸਾਡਾ ਕੰਮ ਹੈ ਮੰਗਾਂ ਨੂੰ ਠੀਕ ਸਾਬਤ ਕਰਨਾ, ਉਹ ਅਸੀਂ ਕਰ ਚੁੱਕੇ। ਸਰਕਾਰ ਕੋਲ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ, ਇਸ ਲਈ ਸਰਕਾਰ ਬਹਾਨੇ ਭਾਲਦੀ ਹੈ। ਸਾਨੂੰ ਕੋਈ ਇਹੋ ਜਿਹਾ ਰਸਤਾ ਦੱਸੋ ਜਿਹਦੇ ਨਾਲ ਸਾਡੀ ਇੱਜ਼ਤ ਬਚੇ। ਹੁਣ ਸਰਕਾਰ ਨੂੰ ਇੱਜ਼ਤ ਦਾ ਫਿਕਰ ਪਿਆ ਅਤੇ ਤੁਹਾਡੀਆਂ ਮੰਗਾਂ ਦਾ ਨਹੀਂ। ਉਹ ਕਹਿੰਦੇ ਮੰਗਾਂ ਤਾਂ ਅਸੀਂ ਮੰਨ ਲਈਏ ਪਰ ਸਾਡੀ ਬੇਇੱਜ਼ਤੀ ਬਹੁਤ ਹੈ। ਅੱਜ ਤੱਕ ਕਦੇ ਵੀ ਕੋਈ ਕਾਨੂੰਨ ਇੰਨਾ ਛੇਤੀ ਵਾਪਸ ਨਹੀਂ ਹੋਇਆ ਜਿੰਨਾ ਛੇਤੀ ਇਸ ਕਾਨੂੰਨਾਂ ਦਾ ਵਿਰੋਧ ਹੋਇਆ। ਇਹਦੀ ਸਰਕਾਰ ਨੂੰ ਚਿੰਤਾ ਹੈ, ਉਹ ਇਹਨੂੰ
असी छेती सरकार नूं मैनूं उम्मीद लगती है जिदा सारा देश हिल पिया असी सरकार नूं बहुत छेती ढा लवांगे और बहुत छेती जित प्राप्त करके घरां नूं जावांगे। मैं तुहानूं सारिआं नूं बेनती करांगा जिहड़े पिछे बैठे ने उहनां नूं टैलीफोन करो, सारे रल के एक हंबला होर मारीए ताकि मोदी सरकार तुहाडे अगे गोडे टेकण लई मजबूर होए। वाहिगुरू जी का खालसा, वाहिगुरू जी की फतेह।